ਇਹਦੇ ਵਿੱਚ ਇਦਾਂ ਹੈ ਕਿ ਬਾਈ ਇਹ 13-14 ਮਾਡਲ ਸੀਗੀ ਗੱਡੀ। ਠੀਕ ਹੈ। ਤੇ ਇਹਦੇ ਵਿੱਚ ਸਾਰੀ ਆਪਾਂ ਬਾਹਰੋਂ ਪੇਂਟ ਰਜਿਸਟ੍ਰੇਸ਼ਨ ਕੀਤੀ। ਇਹਦਾ ਪੇਂਟ ਕਲਰ ਵੀ ਚੇਂਜ ਹੋ ਸਕਦਾ, ਸਾਰਾ ਇੰਟੀਰੀਅਰ ਕੀਤਾ ਜਿਵੇਂ ਕਿ ਆਪਣੀ ਪਹਿਲਾਂ ਵਾਲੀ ਫੋਰਚੂਨਰ ਹੁੰਦੀ ਸੀ ਸੇਮ ਉਹ। ਕਿਹੜਾ ਪੇਂਟ ਹੁੰਦਾ ਫਿਰ ਇਹ ਫਲੈਕਸੀਬਲ ਪੇਂਟ ਹੁੰਦਾ ਹੈ ਜਿਹੜਾ ਕਿ ਪਲਾਸਟਿਕ ਪਾਰਟਸ ਤੇ ਹੁੰਦਾ, ਜੇ ਕੱਲ ਨੂੰ ਕੋਈ ਮੋੜਦੇ ਵੀ ਆ ਇਹ ਲੈਦਰ ਨੂੰ ਵੀ ਮੋੜ ਲੈਂਦੇ ਆ ਨਾ ਤੇ ਕਿਤੇ ਨਹੀਂ ਹੁੰਦਾ। ਤੁਹਾਨੂੰ ਮੈਂ ਵੀ ਗੱਲ ਦੱਸਦਾ, ਇਹ ਓਰੀਜਨਲ ਲੈਦਰ ਜੋ ਕੰਪਨੀ ਤੋਂ ਆਉਂਦਾ ਉਹ ਪੇਂਟ ਹੋਇਆ। ਠੀਕ ਹੈ। ਤੇ ਬਾਈ ਫਿਰ ਇਹ ਗੱਡੀ ਨੂੰ ਵੀ ਪੇਂਟ ਕਰਨ ਦਾ ਕਿੰਨਾ ਕੁ ਟਾਈਮ ਤੇ ਕਿੰਨਾ ਖਰਚਾ ਆਇਆ? ਇਹਦੀ ਗਾਰੰਟੀ ਵਾਰੰਟੀ ਵੀ ਦਿੰਦੇ ਹੋ? ਹਾਂਜੀ 5 ਸਾਲ ਦੀ ਆਪਾਂ ਵਾਰੰਟੀ ਦੇਈਦੀ ਹੈ ਤੇ 10 ਸਾਲ ਦੀ ਗਾਰੰਟੀ ਹੁੰਦੀ ਹੈ ਕੋਈ, ਹਨਾ ਉਹ ਪੀਲ ਆਫ ਕੋਈ ਦੇਖ ਕੇ ਕਹਿ ਨਹੀਂ ਸਕਦਾ ਕਿ 2007 ਮਾਡਲ ਗੱਡੀ ਹੈ। ਗੱਡੀ ਹੈ ਹਾਂ। ਕੱਲੀ ਛੱਤ ਜਿੱਦਾਂ ਇਸ ਗੱਡੀ ਦੀ ਹੈਗੀ ਹੈ 9000 ਦਾ, ਇਸ ਸਵੀਟ ਦਾ। ਠੀਕ ਹੈ। ਤੇ ਬਾਈ ਫਿਰ ਇਹ ਜਿੱਦਾਂ ਹੁਣ ਇਹ ਸਾਰੀ ਗੱਡੀ ਆਪਾਂ ਰੀਸਟੋਰ ਕਰ ਰਹੇ ਹਾਂ ਲਾਈਕ ਡੈਂਟਿੰਗ ਵਗੈਰਾ ਕੱਢ ਕੁੱਟ ਕੇ, ਤੇ ਇਹਦਾ ਪੇਂਟ ਕਰਨ ਦਾ ਵੈਸੇ ਜੇ ਕਿਸੇ ਨੇ ਕਰਾਉਣੀ ਵੀ ਹੋਵੇ ਤੇ ਕਿੰਨਾ ਕੁ ਆ ਜਾਂਦਾ? ਜੇ ਕੋਈ ਵਿਊਅਰਸ ਕੋਲੇ ਜ਼ਿਆਦਾ ਪੈਸੇ ਨਹੀਂ ਹੈਗੇ ਤੇ ਉਹ ਘੱਟ ਪ੍ਰਾਈਸ 'ਚ ਕਿੰਨੇ ਕੁ 'ਚ ਗੱਡੀ ਪੇਂਟ ਕਰਵਾ ਸਕਦਾ? ਐਗਜ਼ਾਮਪਲ ਲੈ ਲਈਏ ਇਨੋਵਾ ਦੀ ਗੱਲ ਕੀਤੀ ਜਾਵੇ ਹੁਣ 8000 ਤੋਂ ਸੈਰਾਮਿਕ ਕੋਟਿੰਗ ਸਟਾਰਟ ਹੋ ਚੁੱਕੀ ਹੈ। ਠੀਕ ਹੈ। ਤੇ ਪੀਪੀਐਫ ਕੋਟਿੰਗ ਦੀ ਸੋ ਟੀਪੀਯੂ ਹੀ ਆਪਾਂ ਕਰਦੇ ਆ ਜਾਂ ਵਰਨਾ ਤੇ ਕਰਾਣੀ ਹੈ ਤੇ 65000 ਤੋਂ ਸਟਾਰਟਿੰਗ ਰੇਂਜ ਹੈ ਤੁਹਾਡੇ ਵਾਸਤੇ। ਇਹ ਕੀ ਖਾਸ ਹੈ? ਇਹ ਸੈਂਪਲ ਕਿਦਾਂ, ਕੀ ਇਹਨਾਂ 'ਚ ਵੱਖਰਾ ਹੈ? ਮਤਲਬ ਇਹ ਆਪਾਂ ਸਾਰਾ ਕਰ ਲਈਦਾ, ਇਹ ਸਾਰਾ ਹੋ ਜਾਏਗਾ ਇੱਥੇ। ਇਹ ਕੁਝ ਗੱਡੀਆਂ ਦੇ ਅਲੋਏ ਜਿਹੜੇ ਅੱਜ ਕੱਲ ਵੀ ਇਹ ਬਹੁਤ ਟ੍ਰੈਂਡ 'ਚ ਹੈ। ਇਹ ਇੰਨੀ ਸ਼ਾਈਨ ਇੰਨੀ। ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਵਧੀਆ ਹੋਵੋਗੇ। ਮੈਂ ਹੈਗਾ ਦਿਆਕਰਨ, ਤੁਸੀਂ ਦੇਖ ਰਹੇ ਹੋ ਦਿਆਕਰਨ ਵਲੌਗਸ। ਜਿਵੇਂ ਕਿ ਬਹੁਤ ਸਾਰੇ ਤੁਹਾਡੇ ਵਾਸਤੇ ਆਟੋਮੋਬਾਈਲ ਦੇ ਵਲੌਗ ਅਸੀਂ ਬਣਾਉਂਦੇ ਰਹਿੰਦੇ ਆ, ਟਰੈਵਲ ਮੋਡੀਫਿਕੇਸ਼ਨ ਤੇ ਸਾਰਾ ਕੁਝ। ਪਰ ਅੱਜ ਦਾ ਵਲੌਗ ਜਿਹੜਾ ਹੈਗਾ ਉਹ ਹੈਗਾ ਪੇਂਟ ਦੇ ਉੱਤੇ। ਤੇ ਬਾਈ ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਬਾਈ ਦੇ ਬਾਰੇ ਹੁਣ ਮੈਨੂੰ ਦੱਸਣ ਦੀ ਵੀ ਲੋੜ ਨਹੀਂ ਹੈ, ਕਿਉਂਕਿ ਬਾਈ ਕਾਫੀ ਹੁਣ ਟ੍ਰੈਂਡਿੰਗ 'ਚ ਚੱਲ ਰਿਹਾ। ਤੁਸੀਂ ਬਾਈ ਨੂੰ ਪਿਆਰ ਵੀ ਦੇ ਰਹੇ ਹੋ ਤੇ ਅੱਗੇ ਵੀ ਦਿੰਦੇ ਰਹੋਗੇ। ਤੇ ਅੱਜ ਆਪਾਂ ਵੈਸੇ ਸਰਤਾਜ ਬਾਈ ਕੀ ਦਿਖਾਉਣ ਲੱਗੇ ਆ ਤੇ ਇੱਕ ਦੁਬਾਰਾ ਨਵੇਂ ਵਿਊਅਰਸ ਵਾਸਤੇ ਦੱਸ ਦੋਗੇ ਆਪਾਂ ਕੀ ਕੀ ਕਰਦੇ ਆ ਤੇ ਕਿੱਥੇ ਹੈਗੇ ਆ? ਆਪਣਾ ਵੀਰ 112 113 ਜਲੰਧਰ ਦੇ ਵਿੱਚ ਬੱਸ ਸਟੈਂਡ ਦੇ ਬਿਲਕੁਲ ਲਾਗੇ ਸ਼ੋਰੂਮ ਹੈਗਾ ਆ। ਤੇ ਆਪਾਂ ਪੇਂਟ ਰਜਿਸਟ੍ਰੇਸ਼ਨ ਹੋ ਗਈ, ਫੁੱਲ ਬੋਡੀ ਪੇਂਟ ਹੋ ਗਿਆ, ਸੈਰਾਮਿਕ ਕੋਟਿੰਗ, ਪੀਪੀਐਫ ਕੋਟਿੰਗ, ਇੰਟੀਰੀਅਰ ਰਜਿਸਟਰ, ਸਾਰਾ ਕੁਝ ਕਰਨ ਲੱਗੇ ਆ। ਕਿਆ ਬਾਤ ਹੈ, ਇਹ ਵੀ ਤੁਹਾਡੀ ਬਦੌਲਤ ਹੀ ਕਰਨ ਲੱਗਾ ਬਾਈ, ਕਿਉਂਕਿ ਤੁਸੀਂ ਪਿਆਰ ਦਿੱਤਾ। ਤੇ ਜਿਹੜਾ ਸਿਸਟਮ ਹੈਗਾ ਤੁਹਾਨੂੰ ਦਿਖਾਉਂਦੇ ਆ ਕੀ ਕੀ ਹੈਗਾ। ਅੱਜ ਫਿਲਹਾਲ ਸਾਡੇ ਕੋਲੇ ਇੱਕ ਫੋਰਚੂਨਰ ਜਿਹੜੀ ਕਿ ਸਾਰੀ ਬਾਹਰੋਂ ਅੰਦਰੋਂ ਸਾਰੀ ਰੀਸਟੋਰ ਕੀਤੀ ਹੋਈ ਆ, ਹਨਾ। ਤੇ ਇੱਕ ਗੱਡੀ ਬਾਈ ਕੋਲੇ ਪੁਰਾਣੀ ਆ ਜਿਹੜੀ ਕਿ ਪਹਿਲਾਂ ਕੀਤੀ ਹੋਈ ਸੀ, ਪਰ ਅੱਜ ਦੁਬਾਰਾ ਬਾਈ ਕੋਲੇ ਥੋੜੀ ਕਿਤੋਂ ਲੱਗ ਗਈ ਸੀ ਤਾਂ ਕਰਕੇ ਆਈ ਹੈ। ਇੱਕ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਸਾਰੀ ਗੱਡੀ ਜਿਹੜੀ ਹੈ ਇਹ ਬਾਈ ਇਹਨੂੰ ਰੀਸਟੋਰ ਕਰ ਰਿਹਾ। ਠੀਕ ਹੈ। ਅੰਦਰ ਇੱਕ ਕੋਟਿੰਗ ਲਈ ਵਰਨਾ ਵੀ ਖੜੀ ਹੈ। ਤੇ ਆਓ ਕਰਦੇ ਹਾਂ ਸ਼ੁਰੂ ਫੋਰਚੂਨਰ ਤੋਂ, ਜਿਹੜੀ ਕਿ ਇਸ ਟਾਈਮ ਸਾਰੇ ਬੰਦਿਆਂ ਕੋਲੇ ਹੈਗੇ ਤੇ ਹਰੇਕ ਚਾਹੁੰਦਾ ਵੀ ਹੈ। ਤੇ ਬਾਈ ਇਹਦੇ 'ਚ ਆਪਾਂ ਕੀ ਕੀ ਕੀਤਾ ਇਸ ਤਰ੍ਹਾਂ? ਇਹਦੇ ਵਿੱਚ ਇਦਾਂ ਹੈ ਕਿ ਬਾਈ ਇਹ 13-14 ਮਾਡਲ ਸੀਗੀ ਗੱਡੀ। ਠੀਕ ਹੈ। ਤੇ ਇਹਦੇ ਵਿੱਚ ਸਾਰੀ ਆਪਾਂ ਬਾਹਰੋਂ ਪੇਂਟ। ਦੋਸਤੋ ਤੁਹਾਨੂੰ ਮੈਂ ਵੁੱਡਬਮ ਵੈਬਸਾਈਟ 'ਤੇ ਦੱਸਣਾ ਚਾਹੁੰਦਾ ਹਾਂ, ਆਟੋਮੋਬਾਈਲ ਦੀ ਸਪੇਅਰ ਪਾਰਟ ਦੀ ਕੰਪਨੀ ਹੈ ਜਿਹਦੇ ਵਿੱਚ ਕਿ ਬਹੁਤ ਵੱਡੀ ਕੈਟਾਲੌਗ ਹੈ। ਤੁਸੀਂ ਛੋਟੀ ਗੱਡੀ ਤੋਂ ਲੈ ਕੇ ਵੱਡੀ ਗੱਡੀ ਤੱਕ ਦਾ ਸਪੇਅਰ ਪਾਰਟ ਬਾਏ ਕਰ ਸਕਦੇ ਹੋ ਆਪਣੇ ਘਰੇ ਬੈਠੇ। ਜਸਟ ਤੁਹਾਨੂੰ ਉਹਨਾਂ ਦੀ ਐਪਲੀਕੇਸ਼ਨ ਤੇ ਜਾਂ ਤੁਹਾਨੂੰ ਵੈਬਸਾਈਟ ਤੇ ਜਾ ਕੇ ਤੁਸੀਂ ਉੱਥੇ ਉਹਨਾਂ ਦੀ ਆਪਸ਼ਨ ਖੋਲ ਲੈਣੀ। ਉੱਥੇ ਤੁਸੀਂ ਜਿਹੜੀ ਗੱਡੀ ਦਾ ਤੁਸੀਂ ਪਾਰਟ ਚਾਹੁੰਦੇ ਹੋ ਉਹ ਅਵੇਲੇਬਲ ਤੁਹਾਨੂੰ ਉੱਥੇ ਦੇਖ ਲੈਣਾ ਵੀ ਹੈਗਾ, ਕਿਹੜੇ ਮਾਡਲ ਹੈ, ਕੀ ਸਿਸਟਮ ਹੈ, ਤੁਹਾਨੂੰ ਕਿਹੜਾ ਕਿਹੜਾ ਚਾਹੀਦਾ, ਸਾਰਾ ਉੱਥੇ ਸ਼ੋਅ ਹੋ ਜਾਊਗਾ। ਤੇ ਤੁਸੀਂ ਉਹਨੂੰ ਆਰਡਰ ਕਰ ਸਕਦੇ ਹੋ ਬੜੇ ਈਜ਼ੀ ਤਰੀਕੇ ਨਾਲ। ਤੁਹਾਡੇ ਘਰੇ ਜਾਂ ਤੁਹਾਡੇ ਗਰਾਜ 'ਚ ਵੀ ਇਹ ਚੀਜ਼ ਆ ਸਕਦੀ ਹੈ। ਤੇ ਉਹਦੇ ਵਿੱਚ ਤੁਹਾਨੂੰ ਪ੍ਰਾਈਸ ਕੰਪੈਰੀਜ਼ਨ ਵੀ ਬਹੁਤ ਜ਼ਿਆਦਾ ਮਿਲ ਜਾਣਗੇ, ਕਿਉਂਕਿ ਇਹਨਾਂ ਕੋਲੇ ਕਾਫੀ ਕੰਪਨੀਆਂ ਉਹਦੇ ਵਿੱਚ ਛੋਟੇ ਛੋਟੇ ਵੈਂਡਰਸ ਅਵੇਲੇਬਲ ਨੇ ਤੇ ਤੁਸੀਂ ਉੱਥੋਂ ਬਾਏ ਕਰ ਸਕਦੇ ਹੋ। ਜੇ ਤੁਹਾਨੂੰ ਪਾਰਟ ਪਸੰਦ ਨਹੀਂ ਆਉਂਦਾ ਤੁਸੀਂ ਇਹਨੂੰ ਵਾਪਸ ਵੀ ਕਰ ਸਕਦੇ ਹੋ ਵਿਦਨ 10 ਡੇਜ਼, ਤੇ ਉਹਦੇ ਤੁਹਾਨੂੰ ਪ੍ਰਾਈਸ ਵਗੈਰਾ ਜਿਹੜੀ ਪੈਸੇ ਤੁਹਾਡੇ ਅਕਾਊਂਟ 'ਚ ਵਾਪਸ ਵੀ ਆ ਜਾਣਗੇ। ਤੇ iOS ਐਂਡਰੋਇਡ ਤੇ ਸਾਰੇ ਕਿਤੇ ਇਹ ਅਵੇਲੇਬਲ ਆ। ਤੁਸੀਂ ਉਹਦੀ ਐਪਲੀਕੇਸ਼ਨ ਡਾਊਨਲੋਡ ਕਰਕੇ ਸਰਵਿਸਿਜ਼ ਲੈ ਸਕਦੇ ਹੋ ਤੇ ਬਹੁਤ ਹੀ ਵਧੀਆ ਉਮੀਦ ਆ ਤੁਸੀਂ ਇਹਦਾ ਫਾਇਦਾ ਲਿਓਗੇ ਸਾਰੇ। ਕੀਤੀ ਆ ਹੈਡਲਾਈਟਸ ਨਵੀਆਂ ਪਾਈਆਂ, ਗ੍ਰਿਲ ਨਵੀਂ ਇੰਸਟਾਲ ਹੋਈ ਆ। ਅੰਦਰੋਂ ਇੰਟੀਰੀਅਰ ਜਿਹੜਾ 15 ਮਾਡਲ ਦੇ ਵਿੱਚ ਆਂਦਾ ਸੀਗਾ ਪੂਰਾ ਬਲੈਕ, ਅਸੀਂ ਉਹਨੂੰ ਕੀਤਾ ਹੈ, ਪਰ ਉਸ ਤੋਂ ਵੀ ਹਟ ਕੇ ਕੁਝ ਚੀਜ਼ਾਂ ਕੀਤੀਆਂ ਨੇ ਅੰਦਰ। ਇਹ ਜਿਹੜੀ ਗੱਡੀ ਆ ਹਨਾ, ਇਹਦਾ ਪੇਂਟ ਕਲਰ ਵੀ ਚੇਂਜ ਹੋ ਸਕਦਾ? ਹਾਂਜੀ ਹੋ ਸਕਦਾ। ਇੱਕ ਮੋਡੀਫਿਕੇਸ਼ਨ ਫਾਰਮ ਹੁੰਦਾ ਆ, ਉਹ ਸਾਨੂੰ ਕਸਟਮਰ ਨੇ ਆਪ ਫਿਲ ਕਰਕੇ ਦੇਣਾ ਹੁੰਦਾ ਆ। ਉਹ ਮੋਡੀਫਿਕੇਸ਼ਨ ਫਾਰਮ ਕੋਈ ਜ਼ਿਆਦਾ ਨਹੀਂ, 1500 ਦਾ ਐਸਟੀਮੇਟ ਹੁੰਦਾ ਆ। ਉਹ ਕਰਕੇ ਤੁਸੀਂ ਸਾਨੂੰ ਦੇ ਦਿਓ, ਅਸੀਂ ਫਿਰ ਉਸ ਤੋਂ ਬਾਅਦ ਕੰਮ ਕਰ ਸਕਦੇ। ਤੇ ਲੀਗਲੀ ਵੀ ਚੜ ਜਾਂਦਾ? ਹਾਂਜੀ, ਇਹ ਮੋਡੀਫਿਕੇਸ਼ਨ ਫਾਰਮ ਮਿਲਦਾ ਹੀ ਆਰਟੀਓ ਤੋਂ। ਆਰਟੀਓ ਤੋਂ, ਠੀਕ ਹੈ। ਤੇ ਦੂਜੀ ਗੱਲ ਆ ਜੀ ਵੀ ਜਿਹੜਾ ਪੇਂਟ ਹੈ ਆਪਣੇ ਕੋਲ ਕਿਹੜੇ ਕਿਹੜੇ ਤਰ੍ਹਾਂ ਦੇ ਪੇਂਟ ਅਵੇਲੇਬਲ ਹੈ? ਇਹ ਕਿਹੜਾ ਪੇਂਟ ਹੈ ਵੈਸੇ? ਇਹ ਐਗਜ਼ਾਲਟਾ ਕੰਪਨੀ ਕ੍ਰੋਮੈਕਸ ਦਾ 2K ਫਸਟ ਕੁਆਲਿਟੀ ਪੇਂਟ ਹੈ। ਅਸੀਂ ਆਪ ਜੋ ਵੀ ਕਰਦੇ ਆ ਫਸਟ ਕੁਆਲਿਟੀ ਹੀ ਕਰਦੇ ਆ। ਜੇ ਸੇਲ ਦੀ ਗੱਲ ਕੀਤੀ ਜਾਵੇ ਪੇਂਟ ਦੀ, ਫਿਰ ਆਪਾਂ ਸੈਕੰਡ ਵੀ ਕਰਦੇ ਆ, ਫਸਟ ਵੀ ਕਰਦੇ ਆ, ਪੀਪੀਜੀ ਉਹ ਅੰਦਰ ਮਸ਼ੀਨਾਂ ਲੱਗੀਆਂ ਆਪਣੇ ਕੋਲ ਦਿਖਾਉਣੇ ਆ। ਬਾਕੀ ਭਾਈ ਤੁਸੀਂ ਕੁਆਲਿਟੀ ਵੇਖ ਸਕਦੇ ਹੋ, ਥੋੜੀ ਜਿਹੀ ਅਜੇ ਇਹਨੂੰ ਲਾਈਕ ਬਫਿੰਗ ਹੋਣ ਵਾਲੀ ਆ। ਹੋਣ ਵਾਲੀ ਇਹਦੀ ਸਾਰੀ ਅਜੇ ਕੋਟਿੰਗ ਵੀ ਹੋਣੀ ਆ। ਇਹ ਅਜੇ 80% ਤਿਆਰ ਆ ਗੱਡੀ। 80% ਠੀਕ ਹੈ। ਇਹ ਸਾਈਡ ਲੁੱਕ ਤੁਸੀਂ ਵੇਖ ਸਕਦੇ ਹੋ ਬਾਈ ਸਾਰੀ ਗੱਡੀ ਦੇ ਦੀ। ਤੇ ਇਹ ਪਹਿਲੇ ਵਾਲਾ ਤੁਸੀਂ ਦੇਖ ਸਕਦੇ ਹੋ, ਪਹਿਲਾਂ ਸਟਾਰਟਿੰਗ ਵਾਲਾ ਹੀ ਮਾਡਲ ਵਾਲੇ, ਪਰ ਹੁਣ ਇਹਦੀ ਪ੍ਰੋਪਰ ਸ਼ਾਈਨ ਜਿੱਦਾਂ ਸੀਗਾ ਉਹ ਸਾਰਾ ਕੁਝ ਬਾਈ ਨੇ ਉਦਾਂ ਹੀ ਇਹਦੀ ਕਰ ਦਿੱਤੀ ਹੋਈ ਹੈ। ਹੁਣ ਅੰਦਰ ਦੀ ਗੱਲ ਕਰ ਲਈਏ ਤੇ ਅੰਦਰੋਂ ਤੁਸੀਂ ਦੇਖ ਸਕਦੇ ਹੋ ਬਾਈ ਨੇ ਬਲੈਕ ਸਾਰਾ ਇੰਟੀਰੀਅਰ ਕੀਤਾ ਜਿਵੇਂ ਕਿ ਆਪਣੀ ਪਹਿਲਾਂ ਵਾਲੀ ਫੋਰਚੂਨਰ ਹੁੰਦੀ ਥੀਮ ਆ ਗਿਆ। ਪਿੱਛੇ ਸੀਟਾਂ ਤੱਕ ਇਹਦੀਆਂ ਸਾਰੀਆਂ ਬਾਈ ਨੇ ਕਰਤੀਆਂ। ਰੂਫ ਜਿਹੜੀ ਹੈ, ਇਹ ਰੂਫ ਦੀ ਗੱਲ ਕਰਦੇ ਤੁਸੀਂ? ਹਾਂਜੀ, ਇਹ ਸਵੇਟ ਦੀ ਪਾਈ ਆ ਆਪਾਂ। ਅੱਛਾ, ਇਹਦੇ 'ਚ ਕੀ ਫਰਕ ਹੁੰਦਾ? ਇਹ ਜਿੱਦਾਂ ਹੁਣ ਵੈਲਵਟ ਸਵੇਟ ਜਿੱਦਾਂ ਰੋਜ਼ ਰੋਇਸ ਚ ਆਂਦੀ ਹੈ ਨਾ, ਲੋਕੀ ਉਹ ਟ੍ਰੈਂਡ 'ਚ ਅੱਜ ਕੱਲ ਮੰਗਦੇ ਆ ਕਿ ਉਹ ਚੀਜ਼ ਕਰਨੀ ਆ। ਹੁਣ ਪਹਿਲੀ ਗੱਲ ਇੱਥੇ ਕਲੀਅਰ ਕਰੋ ਇੱਕ ਵੀ ਇੰਟੀਰੀਅਰ ਨੂੰ ਕਿੰਨਾ ਖਰਚਾ ਆਇਆ ਤੇ ਕਿੰਨਾ ਟਾਈਮ ਲੱਗਾ? ਜੇ ਗੱਲ ਕੀਤੀ ਜਾਵੇ ਜੀ ਇੰਟੀਰੀਅਰ ਇਹਦੇ ਦੀ ਪੇਂਟ ਕਰਨ ਦੀ ਸਾਰੇ ਦੀ, ਠੀਕ ਹੈ, ਤੇ ਵਿਦਆਊਟ ਸੀਟ ਕਵਰ ਇਹਨਾਂ ਦਾ ਪੇਂਟ ਦਾ ਹੀ 50000 ਦਾ ਖਰਚਾ ਆਇਆ। ਇਹ ਕਿਹੜਾ ਪੇਂਟ ਹੁੰਦਾ ਫਿਰ? ਇਹ ਫਲੈਕਸੀਬਲ ਪੇਂਟ ਹੁੰਦਾ
ਹੁੰਦਾ ਹੈ ਜਿਹੜਾ ਕਿ ਪਲਾਸਟਿਕ ਪਾਰਟਸ ਤੇ ਹੁੰਦਾ, ਜੇ ਕੱਲ ਨੂੰ ਕੋਈ ਮੋੜਦੇ ਵੀ ਆ ਇਹ ਲੈਦਰ ਨੂੰ ਵੀ ਮੋੜ ਲੈਂਦੇ ਤੇ ਕਿਤੇ ਨਹੀਂ ਹੁੰਦਾ। ਤੁਹਾਨੂੰ ਮੈਂ ਵੀ ਗੱਲ ਦੱਸਦਾ, ਇਹ origignal ਲੈਦਰ ਜੋ ਕੰਪਨੀ ਤੋਂ ਆਂਦਾ ਉਹ ਪੇਂਟ ਹੋਇਆ। ਅੱਛਾ, ਉਹਨੂੰ ਪੇਂਟ ਕਰਤਾ, ਇਹ ਚੇਂਜ ਨਹੀਂ ਕੀਤਾ ਕਿਉਂਕਿ ਇਹਦੀ ਕੁਆਲਿਟੀ ਬਾਹਰ ਨਹੀਂ ਮਿਲਦੀ। ਅੱਛਾ, ਬਾਹਰ ਨਹੀਂ ਮਿਲਦੀ, ਠੀਕ ਹੈ। ਪਰ ਜਿਹੜੇ ਇਹਦੇ ਸੀਟ ਕਵਰ ਹੈ ਇਹ ਅਸੀਂ ਸਟੈਲੀਅਨ ਲੈਦਰ ਤੇ ਪਾਏ ਆ। ਠੀਕ ਹੈ, ਇਹ ਜਿਹੜਾ ਡੈਸ਼ਬੋਰਡ ਵਗੈਰਾ ਵੀ ਸਾਰਾ ਕੀਤਾ ਹਨਾ, ਸਾਰਾ ਕੀਤਾ ਹੈ। ਸਟੀਅਰਿੰਗ ਵੀ ਸਾਰਾ ਕਰਤਾ। ਸਟੀਅਰਿੰਗ ਦਾ ਜੇ ਹਾਈਡਰੋਟਿਪ ਹੋਣਾ ਆ, ਬਾਕੀ ਇਹਦੇ ਪੇਂਟ ਆ ਸਾਰੇ ਪੇਂਟ ਹੋਇਆ, ਇਹ ਸਾਰਾ ਹੀ ਕਰਤਾ ਹਨਾ। ਹਾਂਜੀ, ਇਹ ਵੀ ਬਾਈ ਤੁਸੀਂ ਦੇਖ ਸਕਦੇ ਹੋ। ਇਸ ਕਰਕੇ ਇਹ ਚੀਜ਼ਾਂ ਵੀ ਬਾਈ ਹੁਣ ਕਰਨ ਲੱਗ ਗਿਆ। ਤੁਸੀਂ ਕਿਸੇ ਗੱਡੀ ਦਾ ਵੀ ਕਰ ਦਿੰਨੇ ਆ ਕਿਸੇ ਵੀ ਗੱਡੀ ਦਾ। ਬਾਕੀ ਇਹਦੇ ਅਲੋਏ ਆ ਜੇ ਪੇਂਟ ਹੋਣੇ ਉਹ ਪੈਂਡਿੰਗ ਆ। ਅੱਛਾ, ਉਹ ਪੈਂਡਿੰਗ ਆ। ਤੇ ਬਾਈ ਫਿਰ ਇਹ ਗੱਡੀ ਨੂੰ ਵੀ ਪੇਂਟ ਕਰਨ ਦਾ ਕਿੰਨਾ ਕੁ ਟਾਈਮ ਤੇ ਕਿੰਨਾ ਖਰਚਾ ਆਇਆ? ਜਿੱਦਾਂ ਇਹ ਗੱਡੀ ਹੈ ਇਹਦਾ ਅੰਦਰੋਂ ਬਾਹਰ ਸਾਰਾ ਕੁਝ ਕਰ ਰਹੇ ਆ ਆਪਾਂ, ਇਹਦਾ ਮੰਨ ਕੇ ਚੱਲੋ ਜੀ ਕਿ 45 ਤੋਂ 50 ਦਿਨ ਲੱਗਦੇ ਆ। ਠੀਕ ਹੈ। ਤੇ ਜੇ ਬਾਹਰੋਂ ਬਾਹਰ ਕਰਾਣੀ ਆ ਕੱਲੀ ਬਾਹਰੋਂ ਬਾਹਰ ਗੱਡੀ ਫਿਰ 15 ਤੋਂ 20 ਦਿਨ। ਤੇ ਜੇ ਸਾਰੀ ਗੱਡੀ ਦਾ ਅੰਦਰੋਂ ਸ਼ੈਲ ਵੀ ਪੇਂਟ ਕਰਾਉਣਾ ਫਿਰ ਇੰਟੀਰੀਅਰ ਨਹੀਂ ਕਰਾਉਣਾ ਮਹੀਨਾ। ਬਾਕੀ ਇੱਕ ਮੈਂ ਨਵੀਂ ਚੀਜ਼ ਦਿਖਾਣਾ ਚਾਹੂੰਗਾ, ਇਹ ਕ੍ਰੋਮ ਨੂੰ ਆਪਾਂ ਕ੍ਰੋਮ ਪੇਂਟ ਕੀਤਾ। ਅੱਛਾ, ਕ੍ਰੋਮ ਸਿਲਵਰ ਐਸੈਂਸ਼ਲੀ ਆਉਂਦੀ ਸੀਗੀ, ਇਹ ਤੇ DTM ਕਲੀਅਰ ਹੁੰਦਾ ਹੈ, ਬਲੈਕ ਵੱਜਾ ਆ। ਅੱਛਾ, ਤੇ ਇਹ ਕਿੰਨਾ ਖਰਚਾ ਆਇਆ ਬਾਈ ਗੱਡੀ ਨੂੰ ਬਾਹਰੋਂ ਬਾਹਰ ਕਰਨ ਦਾ ਪੇਂਟ? ਇਹਦਾ ਬਾਹਰੋਂ ਬਾਹਰ ਤੇ ਅੰਦਰੋਂ ਕਰਕੇ ਅਪਰੋਕਸੀਮੇਟਲੀ 1.5 ਲੱਖ ਦਾ ਪੇਂਟ ਦਾ ਬਾਡੀ ਦਾ। ਇਹਦੀ ਗਾਰੰਟੀ ਵਾਰੰਟੀ ਵੀ ਦਿੰਨੇ ਹੋ? ਹਾਂਜੀ, 5 ਸਾਲ ਦੀ ਆਪਾਂ ਵਾਰੰਟੀ ਦੇਈਦੀ ਹੈ ਤੇ 10 ਸਾਲ ਦੀ ਗਾਰੰਟੀ। ਉਹ ਚ ਕੀ ਕਵਰ ਹੁੰਦਾ ਹੈ? ਉਹਦੇ ਵਿੱਚ ਕ੍ਰੈਕਿੰਗ ਹੋਗੀ, ਕਲਰ ਪੇਲਨੈਸ ਹੋਗੀ, ਉਹ ਕਵਰ ਹੁੰਦੀ ਹੈ। ਅਨਲੈਸ ਗੱਡੀ ਲੱਗੀ ਵੱਜੀ ਨਾ ਹੋਵੇ, ਜੇ ਕਿਤੋਂ ਪੇਂਟ ਕ੍ਰੈਕ ਹੋ ਰਿਹਾ, ਫੁੱਲਦਾ ਆ, ਕਲਰ ਪੀਲਾ ਪੈਂਦਾ ਤੇ ਅਸੀਂ ਬੈਠੇ ਆ। ਉਮੀਦ ਨਹੀਂ ਕਿ ਪੈਣਾ ਚਾਹੀਦਾ। ਨਹੀਂ ਪੈਣਾ ਹੀ ਨਹੀਂ ਹੈਗਾ ਪਹਿਲੀ ਗੱਲ ਤੇ। ਪਰ ਜੇ ਕੋਈ ਪੀਸ ਜਿੱਦਾਂ ਹੁਣ ਗੱਡੀ ਤੁਹਾਡੀ ਵੱਜ ਗਈ, ਕਸਟਮਰ ਨੂੰ ਕਹੀਏ ਕਿ ਆਪਾਂ ਰეკਮੈਂਡ ਕਰਦੇ ਨਵਾਂ ਪੀਸ ਪਾਉਣਾ। ਜੇ ਉਹ ਨਹੀਂ ਪਾਉਂਦੇ ਤੇ ਆਪਾਂ ਜਿੱਦਾਂ ਬੋਡੀ ਫਿਲਰ ਜ਼ਿਆਦਾ ਭਰਦੇ ਆ ਜਾਂ ਕੋਈ ਪੱਟੀ ਜ਼ਿਆਦਾ ਲਾਉਂਦੇ, ਅਸੀਂ ਉੱਥੇ ਦੱਸ ਦਿੰਦੇ ਕਿ ਇੱਥੇ ਗਾਰੰਟੀ ਨਹੀਂ ਮਿਲਣੀ। ਠੀਕ ਹੈ। ਇਸ ਕਰਕੇ ਬਾਈ ਇਹ ਚੀਜ਼ ਦੇਖ ਸਕਦੇ ਹੋ, ਸਾਰੀ ਗੱਡੀ ਤੁਹਾਨੂੰ ਮੈਂ ਪਿੱਛੋਂ ਵੀ ਦਿਖਾ ਦਿੰਨਾ ਕਿ ਤੁਸੀਂ ਪਿੱਛੇ ਜੇ BMW ਸਟਾਈਲ ਦੀਆਂ ਲਾਈਟਾਂ ਪਾਈਆਂ ਆ। ਅੱਛਾ, ਲਾਈਟਸ ਵੀ ਚੇਂਜ ਕੀਤੀਆਂ। ਓਕੇ। ਤੇ ਇਸ ਕਰਕੇ ਭਾਈ ਇਹ ਵੀ ਚੀਜ਼ ਹੈਗੀ ਆ। ਡਿੱਗੀ ਵਗੈਰਾ ਸਾਰੀ ਪੇਂਟ ਹੋਈ ਆ। ਪਿੱਛੋਂ ਤੁਹਾਨੂੰ ਇੱਥੋਂ ਵੈਸੇ ਵੀ ਦਿਖਾ ਦਿੰਨਾ, ਅੰਦਰੋਂ ਹੋਰ ਵੀ ਤੁਸੀਂ ਦੇਖ ਸਕਦੇ ਕੰਮ ਚੱਲ ਰਿਹਾ ਅਜੇ ਵੈਸੇ ਇਹਦਾ। ਤੇ ਸੀਟਸ ਵਗੈਰਾ ਸਾਰੀਆਂ ਓਕੇ ਰਿਪੋਰਟ ਹੋ ਗਈ ਗੱਡੀ ਤੇ। ਮਤਲਬ ਕਿਸੇ ਗੱਡੀ ਦਾ ਵੀ ਬਲੈਕ ਇੰਟੀਰੀਅਰ ਕਰਵਾ ਦੇਣਾ। ਆਪਾਂ ਸਕਾਰਪੀਓ ਪਹਿਲੀ ਕੀਤੀ ਸੀ ਉਦੋਂ ਹਨਾ। ਹਾਂਜੀ, ਸਕਾਰਪੀਓ ਵੀ ਕੀਤਾ ਸੀਗਾ, ਇਨੋਵਾ ਵੀ ਕਾਫੀ ਕਰ ਚੁੱਕੇ ਆ ਹੁਣ। ਬਾਈ ਦੇ ਇੰਸਟਾ ਤੇ ਦੇਖ ਲਿਓ, ਬਾਈ ਪਾਉਂਦਾ ਰਹਿੰਦਾ। ਤੇ ਇਹਨੂੰ ਕੀ ਕੀਤਾ ਬਾਈ? ਇਹ ਸਭ ਤੋਂ ਪਹਿਲੀ ਜਦੋਂ 2007 ਵਿੱਚ ਪੋਲੋ ਆਈ ਸੀ ਉਹ ਮਾਡਲ ਆ। ਠੀਕ ਹੈ। ਤੇ ਇਹਨੂੰ GT ਲਾਈਨ 'ਚ ਆਪਾਂ ਕਨਵਰਟ ਕੀਤਾ ਸੀ। ਇਹਦਾ ਫਰੰਟ ਅੱਗੇ ਸਾਰਾ ਚੇਂਜ ਹੋਇਆ, ਪਿਛਲੇ ਬੰਪਰ ਹੋ ਗਿਆ ਤੇ ਸਾਰੀ ਗੱਡੀ ਪੇਂਟ ਹੋਈ ਸੀ। ਠੀਕ ਹੈ। ਤੇ ਅੰਦਰੋਂ ਇਹਦਾ ਵੀ ਇੰਟੀਰੀਅਰ ਹੋਇਆ ਸੇਮ ਸਵੇਡ ਵਾਲੀ ਰੂਫ ਇਹਦੇ 'ਚ ਵੀ ਲੱਗੀ ਸੀ। ਔਰ ਇਹ ਗੱਡੀ ਨੂੰ ਤਿਆਰ ਹੋਏ ਨੇ 7 ਮਹੀਨੇ ਹੋ ਗਏ ਆ। ਹੁਣ ਬਾਈ ਉਹਨਾਂ ਦਾ ਥੋੜਾ ਜਿਹਾ ਛੋਟਾ ਮਾਈਨਰ ਜਿਹਾ ਐਕਸੀਡੈਂਟ ਹੋ ਗਿਆ ਸੀ। ਆ ਲਾਈਟ, ਫੈਂਡਰ ਤੇ ਬੋਨਟ ਰਿਪੇਅਰ ਕੀਤਾ। ਇਹਦਾ ਫੈਂਡਰ ਚੇਂਜ ਕੀਤਾ ਹੈ, ਬੋਨਟ ਰਿਪੇਅਰ ਕੀਤਾ ਹੈ। ਬਾਕੀ ਇਹ ਸਾਰਾ ਫਰੰਟ ਜਿਹੜਾ ਸੀਗਾ ਤੇ GT ਲਾਈਨ 'ਚ ਕਨਵਰਟ ਹੋਇਆ ਹੈ। ਇੱਕ ਗੱਲ ਇੱਥੇ ਕਲੀਅਰ ਕਰਿਓ ਪਹਿਲਾਂ ਵੀ ਜਿਹੜਾ ਆਪਾਂ ਪੇਂਟ ਕਰਦੇ ਆ ਤੇ ਕੰਪਨੀ ਦੇ ਪੇਂਟ ਨਾਲੋਂ ਕੋਈ ਫਰਕ ਹੁੰਦਾ? ਨਹੀਂ, ਬਿਲਕੁਲ ਸੇਮ ਹੁੰਦਾ ਹੈ। ਜੋ ਕੁਆਲਿਟੀ ਤੁਹਾਨੂੰ ਕੰਪਨੀ ਦੇ ਵਿੱਚ ਮਿਲਦੀ ਹੈ ਉਹੀ ਕੁਆਲਿਟੀ ਸਾਡੇ ਕੋਲ ਮਿਲੇਗੀ, ਕਿਉਂਕਿ ਆਪਾਂ ਐਗਜ਼ਾਲਟਾ PPG ਦੇ ਆਥੋਰਾਈਜ਼ਡ ਡੀਲਰ ਆ। ਅਸੀਂ ਕੰਪਨੀ ਨੂੰ ਵੀ ਸਾਡੇ ਥਰੂ ਹੀ ਪੇਂਟ ਜਾਂਦਾ। ਠੀਕ ਹੈ। ਇਹਨੂੰ ਫਿਰ ਕਿੰਨਾ ਕੁ ਖਰਚਾ ਜਾਂ ਕੀ ਟਾਈਮ ਲੈਣੇ ਉਹਨਾਂ ਐਡੇ ਛੋਟੇ ਜਿਹੇ ਕੰਮ ਨੂੰ? ਵੈਸੇ ਜਿੱਦਾਂ ਗੱਡੀ ਦੀ ਵੈਸੇ ਬੇਸਿਕਲੀ ਤੇ ਗੱਲ ਆ ਜੇ ਬਾਈ ਵੀ ਗੱਡੀ ਕਨਵਰਟ ਕੀਤੀ ਸੀ, ਕੋਈ ਫਰਕ ਨਹੀਂ ਲੱਗਣ ਡਿਆ, ਬਿਲਕੁਲ ਉਦਾਂ ਹੀ ਆ ਜਿੱਦਾਂ ਨਵੀਂ ਗੱਡੀ ਹੁੰਦੀ ਹੈ ਕੋਈ ਹਨਾ। ਉਹ ਪੀਲ ਆਫ ਵਗੈਰਾ ਦੇਖ ਕੇ ਕਹਿ ਨਹੀਂ ਸਕਦਾ ਕਿ 2007 ਮਾਡਲ ਗੱਡੀ ਹੈ। ਬਾਕੀ ਆ ਕਿ ਜਿੱਦਾਂ ਹੁਣ ਜੇ ਬਾਈ ਉਹਨਾਂ ਦਾ ਸਿਰਫ ਫੈਂਡਰ, ਬੰਪਰ ਤੇ ਬੋਨਟ ਦੀ ਗੱਲ ਕੀਤੀ ਜਾਵੇ, ਲਾਈਟ ਪਾ ਕੇ ਇਹਨਾਂ ਦਾ ਅਪਰੋਕਸੀਮੇਟਲੀ 28000 ਦਾ ਖਰਚਾ ਲੱਗਾ ਸੀ। ਮਤਲਬ ਲਾਈਟ ਓਰੀਜਨਲ ਮਿਲ ਜਾਂਦੀ ਹੈ ਫਿਰ? ਨਹੀਂ, ਇਹ ਓਰੀਜਨਲ ਨਹੀਂ। ਇਹ ਓਰੀਜਨਲ ਦਾ ਥੋੜਾ ਫਿਰ ਜਾਪਾਨੀ ਜਾਂ ਥਾਈਲੈਂਡ ਵਗੈਰਾ। ਇਹ ਥਾਈਲੈਂਡ ਵਾਲੀ ਜੇ ਓਰੀਜਨਲ ਪਾਣੀ ਹੈ ਤੇ ਮੰਨ ਕੇ ਚਲੋ ਮੋਟਾ ਤੁਹਾਡਾ 5000 ਦਾ ਹੋਰ ਖਰਚਾ ਵੱਜ। ਠੀਕ ਹੈ। ਇਹ ਵੀ ਚੀਜ਼ ਹੈਗੀ। ਇਹ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਨੇ ਆ ਅਸੀਂ। ਇਹ ਤੁਸੀਂ ਦੇਖ ਸਕਦੇ ਹੋ ਸਾਰਾ ਬਾਈ ਨੇ ਇਹਦਾ ਵੀ ਇੰਟੀਰੀਅਰ ਕੀਤਾ ਹੈ। ਛੱਤ ਜਿਵੇਂ ਬਾਈ ਦੱਸ ਰਿਹਾ ਇਹ ਵੀ ਕੀਤੀ ਹੈ। ਇਹ ਆਪਾਂ ਸਾਰੀਆਂ ਗੱਡੀਆਂ ਦੀ ਕਰ ਦਿੰਨੇ ਆ ਬਾਈ? ਹਾਂਜੀ, ਜਿਹੜੀ ਮਰਜ਼ੀ ਗੱਡੀ। ਜਿੱਦਾਂ ਹੁਣ ਇਹਨੂੰ ਕਿੰਨਾ ਖਰਚਾ ਆ ਜਾਂਦਾ ਕੱਲੀ ਛੱਤ ਕਰਨ ਦਾ? ਕੱਲੀ ਛੱਤ ਜਿੱਦਾਂ ਇਸ ਗੱਡੀ ਦੀ ਹੈਗੀ ਹੈ 9000 ਦਾ। ਤੇ ਹੋਰ ਕਿਹਦੇ ਚ ਹੋ ਜਾਂਦਾ ਵੈਸੇ? ਉਹ ਸਾਰੀ ਗੱਡੀਆਂ ਆਪਾਂ BMW ਵੀ ਕੀਤੀਆਂ ਹੋਈਆਂ, ਫੋਰਚੂਨਰ ਵੀ ਕੀਤੀਆਂ। ਫੋਰਚੂਨਰ ਹੈ, ਇਹਦਾ 15000 ਦਾ ਖਰਚਾ ਆਉਂਦਾ ਕਿਉਂਕਿ ਛੱਤ ਵੱਡੀ ਹੈ। BMW ਦਾ ਮੰਨ ਕੇ ਚੱਲੋ ਕਿ ਉਹਦੀ ਫਿਟਿੰਗ ਥੋੜੀ ਐਕਸਟਰਾ ਹੋ ਜਾਂਦੀ ਹੈ, ਕਿਉਂਕਿ ਉਹਦੇ ਵਿੱਚ ਨਾ ਕੋਈ ਕਲਮਸ ਇਹੋ ਜਿਹੇ ਹੁੰਦੇ ਆ ਜੋ ਸਿਰਫ ਪ੍ਰੋਫੈਸ਼ਨਲੀ ਖੋਲ ਸਕਦੇ। ਠੀਕ ਹੈ। ਇਹਦੀਆਂ ਸੀਟਾਂ ਵਗੈਰਾ ਵੀ ਹਨਾ? ਇਹ ਨਾਪਾ ਲੈਦਰ ਸੀਟ ਕਵਰ ਹੈਗੇ ਆ ਜੀ, ਤੁਸੀਂ ਦੇਖ ਸਕਦੇ ਹੋ। ਪੂਰੀ ਬਕਟ ਫਿਟਿੰਗ ਵਾਲੇ ਸੀਗੇ ਵਿਦ ਲੋਗੋ। ਨਾਲ ਇਹਦਾ ਐਂਡਰੋਇਡ ਪਲੇਅਰ ਪਿਆ ਸੀਗਾ। ਪੂਰੀ ਫਿਟਿੰਗ ਵਾਲਾ ਸਟੀਅਰਿੰਗ ਕਵਰ ਪਿਆ ਸੀਗਾ, ਸਾਰਾ ਪੈ ਗਿਆ। ਠੀਕ ਹੈ। ਇਸ ਕਰਕੇ ਬਾਈ ਇਹ ਚੀਜ਼ ਵੀ ਹੈਗੀ ਆ। ਤੇ ਇਹ ਨੋਵਾ ਪੂਰੀ ਖੋਲੀ ਬੈਠੇ ਹੋ? ਹਾਂ, ਇਹ ਪਲਟ ਗਈ ਸੀ ਗੱਡੀ। ਅੱਛਾ, ਪਲਟ ਗਈ। ਔਰ ਇਹਨੂੰ ਪਲਟੀ ਨੂੰ ਹੀ ਸਾਰੀ ਤਿਆਰ ਕਰ ਰਹੇ ਆ, ਸਿੱਧੀ ਕਰ ਰਹੇ ਆ। ਸਿੱਧੀ ਕਰਕੇ ਸਾਰੀ ਤਿਆਰ ਸਿੱਧੀ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕੋਈ ਸ਼ੇਪ 'ਚ ਕੋਈ ਕਮੀ ਪੇਸ਼ੀ ਨਹੀਂ ਆ। ਨਹੀਂ ਹੈਗੀ। ਠੀਕ। ਤੇ ਬਾਕੀ ਮੈਨੂੰ ਮਾਡਲ ਵੀ ਨਵਾਂ ਹੀ ਲੱਗਣ ਡਿਆ ਕੋਈ? ਇਹ 2022 ਮਾਡਲ ਹੈ ਬਾਈ। 2022 ਲੋਏ ਤੋਂ ਪਤਾ ਲੱਗ ਰਿਹਾ। ਹਾਂ, ਇਹ 2022 ਮਾਡਲ ਹੈ ਔਰ ਗੱਡੀ ਚੱਲੀ ਵੀ ਬਹੁਤ ਘੱਟ ਹੈ। ਬਸ ਇੱਕ ਤੇ ਬਾਈ ਫਿਰ ਇਹ ਜਿੱਦਾਂ ਹੁਣ ਇਹ ਸਾਰੀ ਗੱਡੀ ਆਪਾਂ ਰੀਸਟੋਰ ਕਰ ਰਹੇ ਹਾਂ, ਲਾਈਕ ਡੈਂਟਿੰਗ ਵਗੈਰਾ ਕੱਢ ਕੁੱਟ ਕੇ, ਤੇ ਇਹਦਾ ਪੇਂਟ ਕਰਨ ਦਾ ਵੈਸੇ ਜੇ ਕਿਨੇ ਕਰਾਉਣੀ ਵੀ ਹੋਵੇ ਤੇ ਕਿੰਨਾ ਕੁ ਆ ਜਾਂਦਾ? ਇਹਦਾ ਬ੍ਰਦਰ ਜੋ ਪੁਰਾਣਾ ਸ਼ੈੱਲ ਸੀਗਾ ਉਹਨੂੰ ਸੈੱਟ ਕਰਕੇ ਪੇਂਟ ਕਰਕੇ ਮੋਟਾ 2 ਤੋਂ 2.5 ਲੱਖ ਦਾ ਖਰਚਾ ਹੈ। ਕੀ ਬਾਤ। ਇਹ ਇੰਨੀ ਕਾਸਟ ਵੈਸੇ ਕਿਸ ਚੀਜ਼ ਦੀ ਆ ਜਾਂਦੀ ਹੈ? ਜਿਹੜੀ ਸ਼ੇਪ ਚੇਂਜ ਕਰਨੀ ਹੈ, ਹੁਣ ਜਿਵੇਂ ਆ ਪੂਰਾ ਪਿੱਲਰ ਅੰਦਰ ਵੜ ਚੁੱਕਾ, ਪੂਰੀ ਪ੍ਰੋਪਰ ਸ਼ੇਪ ਆਪਾਂ ਬਣਾਈ ਆ। ਉਹ ਸ਼ੇਪ ਬਣਾਉਣ ਦੇ ਵਿੱਚ ਕਾਫੀ ਮਕੈਨੀਕਲ ਕੰਮ ਹੁੰਦਾ ਔਰ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ, ਜਿਹਦੇ ਕਰਕੇ ਹੁਣ ਅੰਦਰੋਂ ਬਾਹਰੋਂ ਪੇਂਟ ਕਰਨੀ
ਪੂਰਾ ਦੇਖ ਸਕਦੇ ਹੋ ਕਿ ਤੁਸੀਂ ਅਗਲਾ ਫਰੰਟ ਸ਼ੀਸ਼ਾ ਪੈਣਾ ਆ। ਸਾਰਾ ਕੁਝ ਸੋ ਇਹ ਕਰਕੇ ਇੱਕ ਅਪਰੋਕਸੀਮੇਟਲੀ ਮੈਂ ਤੁਹਾਨੂੰ ਕਾਸਟ ਮਤਲਬ ਆਪਣੇ ਕੋਲੇ ਸਮਾਨ ਮਿਲ ਜਾਂਦਾ ਓਰੀਜਨਲ ਬੈਗ। ਹਾਂਜੀ ਹਾਂਜੀ, ਸਾਡੇ ਕੋਲ ਵੈਂਡਰਸ ਹੈਗੇ ਆ ਜਿਹੜੇ ਸਾਰਾ ਸਮਾਨ ਪਾ ਦਿੰਦੇ ਆ। ਜੇ ਸ਼ੀਸ਼ੇ ਦੀ ਗੱਲ ਕੀਤੀ ਜਾਵੇ ਸ਼ੀਸ਼ੇ ਵੀ ਮਿਲ ਜਾਣਗੇ, ਕੋਈ ਇੰਟੀਰੀਅਰ ਦੀ ਗੱਲ ਕਰਦੇ ਇੰਟੀਰੀਅਰ ਦਾ ਵੀ ਸਾਰਾ ਸਮਾਨ ਮਿਲ ਜਾਏਗਾ, ਉਹ ਵੀ ਮਿਲ ਜਾਏਗਾ। ਠੀਕ ਹੈ, ਇਸ ਕਰਕੇ ਬਾਈ ਇਹ ਗੱਡੀ ਦਾ ਤੁਸੀਂ ਹਾਲ ਵੇਖ ਸਕਦੇ ਹੋ। ਹਾਂਜੀ, ਤੇ ਇਹ ਹੈਗੇ ਨੇ, ਬਾਕੀ ਅੰਦਰੋਂ ਤੇ ਠੀਕ ਆ, ਆਲਮੋਸਟ ਸਾਰੀ ਓਕੇ ਆ, ਫਿਰ ਬਾਹਰੋਂ ਹੀ ਸੀ। ਇਹ ਬਾਈ ਨੇ ਇਹ ਕੀ ਕੀਤਾ ਹੋਇਆ ਹੁਣ ਇਹਦੇ ਤੇ? ਇਹ ਚੱਕਰ ਕੀ ਹੈਗਾ ਕਿ ਇਹ ਡੋਰ ਦਾ ਜ਼ਿਆਦਾ ਡੈਮੇਜ ਹੋ ਗਿਆ, ਇਹ ਡੋਰ ਚੇਂਜ ਕੀਤਾ ਆ। ਠੀਕ ਹੈ, ਇਹ ਪਿੱਛੋਂ ਇੱਕ ਕਲਰ ਚ ਆਉਂਦਾ? ਨਹੀਂ, ਇਹ ਸੈਕਿੰਡ ਹੈਂਡ ਲਿੱਤਾ ਗਿਆ ਸੀ ਕਿਉਂਕਿ ਨਵਾਂ ਡੋਰ ਮਹਿੰਗਾ ਬਹੁਤ ਪੈਂਦਾ ਸੀ। ਸੋ ਕਸਟਮਰ ਕਹਿੰਦਾ ਕਿ ਸੈਕਿੰਡ ਹੈਂਡ ਲੈ ਲਓ, ਬਿਲਕੁਲ ਸਾਫ਼ ਡੋਰ ਸੀ। ਹੁਣ ਇਹਦੇ ਉੱਤੇ ਪ੍ਰਾਈਮਰ ਲਾ ਕੇ ਇਹਨੂੰ ਰਗੜਿਆ ਗਿਆ। ਹੁਣ ਇਸ ਗੱਡੀ ਦੇ ਉੱਤੇ ਇੱਕ ਵਾਰੀ ਸਾਰਾ ਆਪਾਂ 2K ਪ੍ਰਾਈਮਰ ਲਗਾਵਾਂਗੇ, ਠੀਕ ਹੈ, ਤਾਂ ਕਿ ਇਹਨੂੰ ਕਦੀ ਕੋਈ ਅੱਗੇ ਜੰਗ ਨਾ ਪਵੇ। ਹੁਣ ਦੇਖੋ ਪੇਂਟ ਹੋਇਆ ਪਰ ਫਿਰ ਵੀ ਆਪਾਂ 2K ਸਰਫੇਸਰ ਪਾਣਾ ਹੀ ਪਾਣਾ ਆ। ਇਹਨੂੰ ਪੀਲ ਆਫ ਕਰਤਾ ਹੈ, ਹੁਣ ਇਹਦੇ ਉੱਤੇ 2K ਸਰਫੇਸਰ ਲੱਗੇਗਾ। ਠੀਕ ਹੈ, ਉਸ ਤੋਂ ਬਾਅਦ ਅੱਗੇ ਪੇਂਟ ਹੋਏਗਾ। ਜਿਵੇਂ ਕਿ ਇਹ ਤੁਸੀਂ ਦੇਖ ਸਕਦੇ ਹੋ ਬਾਈ ਨੇ ਥੋੜੀ ਬਹੁਤੀ ਪੱਟੀ ਭਰੀ ਹੈ, ਪਰ ਉਹ ਪਤਾ ਨਹੀਂ ਲੱਗ ਰਿਹਾ ਪ੍ਰੋਪਰ ਸਾਰੀ ਸਾਫ਼ ਹੋ ਗਈ। ਇੰਨੇ ਕਿ ਤਾਂ ਚੱਲਦਾ, ਇਹ ਜ਼ਿਆਦਾ ਡੈਮੇਜ ਸੀ, ਇਹ ਜ਼ਿਆਦਾ ਡੈਮੇਜ। ਠੀਕ ਹੈ, ਇਹ ਚੀਜ਼ ਵੇਖ ਸਕਦੇ ਹੋ ਸਾਰੀ ਗੱਡੀ। ਤੇ ਇਧਰੋਂ ਵੀ ਬਾਈ ਨੇ ਸਾਰਾ ਹੀ ਆ ਕਰਿਆ ਹੋਇਆ, ਮਾਂਜ ਲਈ ਆ ਗੱਡੀ ਸਾਰੀ, ਆਪਾਂ ਪੰਜਾਬੀ ਜਿਹੋ ਕਹਿ ਸਕਦੇ ਹਾਂ, ਮਾਂਜ ਲਈ, ਇੰਗਲਿਸ਼ ਚ ਸੈਂਡਿੰਗ ਹੋ ਜਾਂਦੀ ਹੈ। ਸਾਰੀ ਹੋ ਗਈ ਗੱਡੀ, ਤੇ ਹੁਣ ਇਹਨੂੰ ਬਾਈ ਇਹਨੂੰ ਪ੍ਰੋਪਰ ਹੁਣ ਪੇਂਟ ਹੋਊਗਾ। ਤੇ ਇਸ ਕਰਕੇ ਇਹ ਵੀ ਚੀਜ਼ ਹੈਗੀ, ਤੇ ਪੇਂਟ ਦੀ ਆਪਾਂ ਗਾਰੰਟੀ ਦਿੰਨੇ ਆ ਵੀ ਮੈਚ ਹੋ ਜਾਊਗਾ ਪ੍ਰੋਪਰ, 100% ਮੈਚਿੰਗ ਹੋਊਗੀ। ਜੇ ਕੋਈ ਗੱਡੀ ਜ਼ਿਆਦਾ ਪੁਰਾਣੀ ਹੈ, 10 ਸਾਲ ਪੁਰਾਣੀ ਹੈ, ਫਿਰ ਅਸੀਂ ਕਸਟਮਰ ਨੂੰ ਦੱਸ ਦਿੰਦੇ ਕਿ ਇੱਕ ਪੀਸ ਨਾਲ ਮੈਚਿੰਗ ਆਪਾਂ ਪ੍ਰੋਪਰ ਕਰ ਦਾਂਗੇ। ਕਿ ਜਦੋਂ ਕਈ ਵਾਰੀ ਕੀ ਹੁੰਦਾ ਕਿ ਗੱਡੀ ਅਲੱਗ-ਅਲੱਗ ਥਾਵਾਂ ਤੋਂ ਪੇਂਟ ਹੋਈ ਹੈ, ਉੱਥੇ ਫਿਰ ਸਾਨੂੰ ਫਸਣਾ ਵੀ ਪੈਂਦਾ ਆ। ਤੇ ਅਸੀਂ ਕੀ ਕਰਦੇ ਆ ਕਿ ਇੱਕ ਪੀਸ ਕਸਟਮਰ ਦੀ ਚੋਇਸ ਦੇ ਨਾਲ ਲੈ ਕੇ ਉੱਥੋਂ ਮੈਚਿੰਗ ਕਰ ਲਈਦੇ ਆ, ਤੇ ਬਾਕੀ ਗੱਡੀ ਨੂੰ ਆਪਾਂ ਤਿਆਰ ਕਰਦੇ ਆ। ਠੀਕ ਹੈ, ਇਹ ਬਾਈ ਨੇ ਸਟੂਡੀਓ ਬਣਾਇਆ ਬਾਈ ਪ੍ਰੋਪਰ, ਇਹ ਬੰਦ ਕਰਕੇ ਇਹਨੂੰ ਇੱਥੇ ਕੋਟਿੰਗ ਵਗੈਰਾ ਕਰਦੇ ਆ। ਤੇ ਇਹ ਵਰਨਾ ਫਿਰ ਅੱਜ ਕੱਲ ਕਿੰਨੇ ਕੁ ਚ ਕੋਟਿੰਗ ਹੋਣ ਲੱਗ ਗਈ ਹੈ? PPF ਚੱਲ ਰਹੀ ਹੈ ਬਲੈਕ ਤੇ, ਕਿ ਜਾਂ ਸਾਰੇ ਕਿਤੇ PPF ਚਲਾਈ ਜਾਂਦੇ? ਬਜਟ ਤੇ ਡਿਪੈਂਡ ਕਰਦਾ ਆ। ਜੇ ਸੈਰਾਮਿਕ ਕੋਟਿੰਗ ਦੀ ਗੱਲ ਕੀਤੀ ਜਾਵੇ, ਹੁਣ 8000 ਤੋਂ ਸੈਰਾਮਿਕ ਕੋਟਿੰਗ ਸਟਾਰਟ ਹੋ ਚੁੱਕੀ ਹੈ। ਠੀਕ ਹੈ, ਤੇ ਜਾਂਦੀ ਹੈਗੀ ਆ 70000 ਤੱਕ। ਤੇ ਜੇ ਗੱਲ ਕੀਤੀ ਜਾਵੇ PPF ਕੋਟਿੰਗ ਦੀ, ਸੋ TPU ਹੀ ਆਪਾਂ ਕਰਦੇ ਆ, ਜਾਂ ਵਰਨਾ ਤੇ ਕਰਾਣੀ ਹੈ, ਤੇ 65000 ਤੋਂ ਸਟਾਰਟਿੰਗ ਰੇਂਜ ਹੈ। ਠੀਕ ਹੈ, ਅੱਗੇ ਕੋਈ ਅੰਤ ਹੀ ਨਹੀਂ। ਬਾਕੀ ਸਾਰੀਆਂ ਗੱਡੀਆਂ ਨੂੰ ਆਪਾਂ ਕਰ ਦਿੰਦੇ ਆ। ਬਾਕੀ ਜਿਹੜੀ ਕੋਟਿੰਗ ਦੀ ਗੱਲ ਕਰਦੀ, ਉਹਦੀ ਗਾਰੰਟੀ ਵਾਰੰਟੀ ਵੀ ਹੁੰਦੀ ਹੈ ਕੋਈ? ਸਾਲ ਦੀ ਗਾਰੰਟੀ ਹੁੰਦੀ ਮਿਨੀਮਮ। ਠੀਕ ਹੈ, ਸਾਲ ਤੋਂ ਅੱਗੇ 5 ਸਾਲ ਤੱਕ ਦੇ ਸਾਡੇ ਕੋਲ ਪੈਕੇਜ ਹੈਗੇ ਆ। ਠੀਕ ਹੈ, ਮੈਂ ਆਪਣੇ ਵਿਊਅਰਸ ਨੂੰ ਦੱਸਣਾ ਚਾਹੂੰਗਾ ਕਿ ਅਸੀਂ ਆ ਨਹੀਂ ਕਰਦੇ ਕਿ ਰੀਸਟੋਰ ਕਰਕੇ ਦਵਾਂਗੇ। ਜੇ 5 ਸਾਲ ਦਾ ਪੈਕੇਜ ਹੈ ਤੇ ਵਿੱਚ 5 ਵਾਰੀ ਸੈਰਾਮਿਕ ਹੋਏਗੀ। 5 ਵਾਰੀ, ਮਤਲਬ ਆ ਨਹੀਂ ਕਿ ਗੱਡੀ ਇੱਕ ਵਾਰੀ ਕਰਕੇ ਦੇਤੀ 5 ਸਾਲ ਦੀ ਗਾਰੰਟੀ, ਹਰ ਸਾਲ ਸੈਰਾਮਿਕ ਦੁਬਾਰਾ ਕਰਕੇ ਦਿੱਤੀ ਜਾਏ। ਦੁਬਾਰਾ ਕਰਕੇ, ਠੀਕ ਹੈ। ਇਹ ਵੀ ਚੀਜ਼ ਤੁਸੀਂ ਦੇਖ ਸਕਦੇ। ਬਾਕੀ ਇਹ ਗੱਡੀ ਦਾ ਜੇ ਕੰਮ ਚੱਲਣਾ ਹੈ, ਕਿਉਂਕਿ ਸਕ੍ਰੈਚ ਸਕਰੂ ਤੁਸੀਂ ਦੇਖ ਸਕਦੇ ਅਜੇ ਸਾਰੇ ਪ੍ਰੋਪਰ ਹੈਗੇ, ਗੱਡੀ ਐਂਟਰੀ ਹੋਈ ਹੈ, ਸਾਰੇ ਸਕ੍ਰੈਚ ਦਾ ਟ੍ਰੀਟਮੈਂਟ ਕੀਤਾ ਜਾਏਗਾ, ਫਿਰ ਕੋਟਿੰਗ ਕੀਤੀ ਜਾਏਗੀ। ਇਹ ਬਾਈ ਤੁਸੀਂ ਦੇਖ ਸਕਦੇ, ਪਿੱਛੋਂ ਵੀ ਤੁਹਾਨੂੰ ਦਿਖਾ ਦਿੰਦਾ। ਬਾਕੀ ਇਹ ਸਾਰਾ ਬਾਈ ਇੱਥੇ ਉਹ ਕੁਛ ਹੀ ਕਰਦਾ। ਤੇ ਅਸੀਂ ਲਾਸਟ ਵੀਡੀਓ 'ਚ ਵੀ ਦੱਸਿਆ ਸੀਗਾ ਕਿ ਬਾਈ ਨੇ ਸੈਂਪਲਸ ਵੀ ਬਣਾਏ ਨੇ, ਜਾਂ ਤੁਸੀਂ ਆ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਇਹ ਬਾਈ ਨੇ ਕੁਝ ਲਾਇਆ, ਇਹ ਵੈਸੇ ਗੰਦਾ ਹੋ ਗਿਆ ਥੋੜਾ ਜਿਹਾ, ਬਹੁਤ ਕੰਮ ਖਰਾਬ ਹੋਇਆ ਵਾ ਮੀਂਹ ਮੂੰਹ ਕਰਕੇ, ਇਸ ਕਰਕੇ ਜ਼ਿਆਦਾ ਵਾ। ਪਰ ਇਹ ਸੈਂਪਲਸ ਵੀ ਤੁਹਾਨੂੰ ਵੇਖਣ ਨੂੰ ਮਿਲ ਜਾਣਗੇ, ਤੇ ਬਾਕੀ ਪ੍ਰੋਪਰ ਇਹ ਸਾਰਾ ਵਰਕ ਹੋ ਜਾਊਗਾ। ਤੇ ਜਿਹੜੀ PPF ਆ ਬਾਈ, ਉਹਦੀ ਵੀ ਗਾਰੰਟੀ ਵਾਰੰਟੀ ਆਉਂਦੀ ਹੈ? ਹਾਂਜੀ, 3 ਸਾਲ ਦੀ ਮਿਨੀਮਮ। ਉਹਦੀ ਵੀ 3 ਸਾਲ ਦੀ ਤੋਂ 5, 8, ਅੱਛਾ 10 ਸਾਲ ਦੀ ਵੀ ਆ ਗਈ ਹੈ। ਠੀਕ ਹੈ, ਔਰ PPF ਦੇ ਵਿੱਚ ਕਾਫੀ ਨਵੀਂ ਵੈਰਾਈਟੀ ਆ ਗਈ ਹੈ, ਸੈਲਫ ਫੀਲਿੰਗ ਔਨ ਦਾ ਸਪੌਟ ਵੀ ਆ ਗਈ ਆ। ਬਾਕੀ ਆਪਣੇ ਵਿਊਅਰਸ ਦੀ ਬਹੁਤ ਵਧੀਆ ਗੱਲ ਹੈਗੀ ਕਿ ਸਾਡਾ ਵਿਦਿਨ 3-4 ਮੰਥਸ ਇੱਕ ਸੈਕੰਡ ਆਊਟਲੈਟ ਜਲੰਧਰ 'ਚ ਖੁੱਲ ਚੱਲਾ ਆ, ਜੋ ਐਕਸਕਲੂਸਿਵਲੀ ਸੈਰਾਮਿਕ ਤੇ PPF ਲਈ ਹੋਊਗਾ, ਜਿਸ 'ਚ ਆਪਾਂ ਇਹੋ ਜਿਹੀਆਂ ਚੀਜ਼ਾਂ ਲੈ ਕੇ ਆਵਾਂਗੇ ਜਿਹੜੀਆਂ ਨੰਬਰ 1 ਇਨ ਇੰਡੀਆ ਹੋਊਗੀ। ਠੀਕ ਹੈ ਬਾਈ, ਉਹ ਵੀ ਤੁਹਾਨੂੰ ਜਲਦੀ ਅਸੀਂ ਅਪਡੇਟ ਦਵਾਂਗੇ। ਕਰਕੇ ਬਾਈ ਕੋ ਸਾਰਾ ਕੁਝ ਤੁਹਾਨੂੰ ਮਿਲ ਜੂਗਾ ਇੱਥੇ। ਹਰੇਕ ਤਰ੍ਹਾਂ ਦਾ ਪੇਂਟ, ਕਿਸੇ ਵੀ ਕਲਰ ਦਾ, ਕੋਈ ਡਬਲ ਸ਼ੇਡ, ਡਿਊਲ ਟੋਨ, ਕੋਈ ਵੀ ਕਰਾਉਣਾ। ਇਹ ਬਾਈ ਹੁਣਾਂ ਦਾ ਪੁਰਾਣਾ ਐਕਚੁਅਲ 'ਚ ਕੰਮ ਹੈ, ਜਿਹੜਾ ਕਿ ਪੇਂਟ ਦਾ ਸਦੀਆਂ ਪੁਰਾਣਾ ਹੈ, ਮੈਂ ਦੱਸ ਵੀ ਨਹੀਂ ਸਕਦਾ। ਤੇ ਇਹ ਸਾਰਾ ਸੈਟਅਪ ਬਾਈ ਹੁਣਾਂ ਦੇ ਇਧਰ ਮਸ਼ੀਨਸ ਲੱਗੀਆਂ ਨੇ ਹਰੇਕ ਤਰ੍ਹਾਂ ਦੀਆਂ, ਅੱਗੇ ਵੀ ਅਸੀਂ ਦਿਖਾਉਂਦੇ ਰਹਿੰਦੇ ਆ। ਇਹ ਪੇਂਟਸ ਵਾਲੀਆਂ ਹੀ ਨੇ, ਤੁਹਾਨੂੰ ਕਿਤੇ ਚਾਹੀਦਾ ਵੀ ਆ ਪੇਂਟ, ਬਾਈ ਹੁਣੀ ਬਾਕਸ 'ਚ ਪਾ ਕੇ ਤੇ ਆਪਾਂ ਡਿਲੀਵਰ ਵੀ ਕਰ ਦਿੰਦੇ ਆ ਆਲ ਓਵਰ ਇੰਡੀਆ ਦੇ ਵਿੱਚ ਵੀ। ਉਹਦਾ ਕੋਈ ਸੁੱਕਣ ਸਕਣ ਦਾ ਕੋਈ ਚੱਕਰ ਨਹੀਂ ਹੈਗਾ। ਉਹ ਇੱਕ ਮਸ਼ੀਨ ਨਵੀਂ ਐਡ ਆਨ ਕੀਤੀ ਸੀ ਬਾਈ ਨੇ ਲਾਸਟ ਟਾਈਮ, ਤੇ PPG ਏਸ਼ੀਅਨ ਪੇਂਟਸ ਦੀ ਮਸ਼ੀਨ ਹੈ। ਠੀਕ ਹੈ, ਇਹ ਐਗਜ਼ਾਲਟਾ ਕ੍ਰੋਮੈਕਸ ਜਿਹੜਾ ਫਸਟ ਕੁਆਲਿਟੀ ਆਪਾਂ ਯੂਜ਼ ਕਰਦੇ ਉਹ ਵਾਲਾ ਆ ਗਿਆ। ਠੀਕ ਹੈ, ਬਾਕੀ ਟਰੈਕਟਰਸ ਵਗੈਰਾ ਦੀਆਂ ਕਿੱਟਾਂ ਵਗੈਰਾ ਸਾਰਾ ਕੁਝ, ਕੋਟਿੰਗ ਵਾਸਤੇ ਵੀ ਕੋਈ ਪ੍ਰੋਡਕਟ ਵਗੈਰਾ ਕਿਸੇ ਨੂੰ ਚਾਹੀਦੇ ਆ, ਸਾਰਾ ਕੁਝ ਮਿਲ ਜਾਂਦਾ। ਪਰ ਮੇਜਰ ਗੱਲ ਆ ਜਾਂਦੀ ਹੈ, ਇਹ ਬਾਈ ਨੇ ਸੈਂਪਲ ਲਾਏ ਹੋਏ ਅੱਜ ਤੁਹਾਡੇ ਵਾਸਤੇ। ਇਹ ਕੀ ਖਾਸ ਹੈ? ਇਹ ਸੈਂਪਲ ਕਿਦਾਂ, ਕੀ ਇਹਨਾਂ 'ਚ ਵੱਖਰਾ ਹੈ? ਇਹਨਾਂ ਜਿਹੜੇ ਆ ਸ਼ੇਡ ਆਪਾਂ ਤਿਆਰ ਕੀਤੇ, ਜਿੱਦਾਂ ਅੱਜ ਕੱਲ ਕਈ ਲੋਕ ਪੁਰਾਣੀਆਂ ਗੱਡੀਆਂ ਤਿਆਰ ਕਰ ਰਹੇ ਆ, ਇਹ ਬਿਲਕੁਲ ਡਿਫਰੈਂਟ ਸ਼ੇਡ ਆ, ਸਾਰੇ ਪਰਲ ਸ਼ੇਡ ਆ। ਹੁਣ ਇਹ ਪਰਲ ਵਾਈਟ ਇੱਕ ਨਾਰਮਲ ਜਿਹੜਾ ਸਵਿਫਟ ਆਉਂਦਾ ਹੈ ਜਾਂ ਕੋਈ ਹੋਰ ਗੱਡੀਆਂ ਨੂੰ, ਇਹ ਬਿਲਕੁਲ ਡਿਫਰੈਂਟ ਹੈ। ਇਹਦੇ ਵਿੱਚ ਹਲਕਾ ਜਿਹਾ ਨੀਲਾ ਜਿਹਾ ਪਨ ਆਏਗਾ। ਹਾਂ ਹੈਗਾ, ਨਾਲੇ ਇਹ ਗਲੋਸੀ ਤੇ ਦੂਜੇ 'ਚ ਵੀ ਫਰਕ ਹੁੰਦਾ ਹੈ। ਹਾਂਜੀ, ਇਹ ਕ੍ਰਿਸਟਲ ਜਿਹਾ ਕਹਿ ਲਈਦਾ। ਇਹ ਕ੍ਰਿਸਟਲ ਹੈ ਨਾ, ਇਹ ਪ੍ਰੋਪਰ ਹੈ ਪਰਲ ਹੈ, ਪਰ ਇਹ 'ਚ ਨੀਲਾ ਦਾਣਾ ਆ। ਅੱਛਾ, ਨੀਲਾ। ਨਾਰਮਲੀ ਯੈਲੋਇਸ਼ ਪਨ ਤੇ ਹੁੰਦਾ ਆ, ਇਹ ਬਲੂ ਪਨ ਤੇ ਆ। ਅੱਛਾ, ਫਿਰ ਗੱਲ ਕੀਤੀ ਜਾਵੇ, ਇਹ ਆ ਗਿਆ ਕੈਮੀਲੀਅਨ ਪੇਂਟ। ਇਹ ਤੁਸੀਂ ਦੇਖ ਸਕਦੇ ਹੋ, ਸ਼ੇਡਡ ਆ ਗਿਆ, ਸ਼ੇਡਡ ਜਿਹੜੇ ਦੋ ਤਿੰਨ ਮਾਰਦਾ। ਠੀਕ ਹੈ, ਹੁਣ ਅੱਜ ਕੱਲ ਆ ਵੀ ਇੱਕ ਨਵੀਂ ਚੀਜ਼ ਟ੍ਰੈਂਡ 'ਚ ਆਈ ਹੈ ਕਿ ਪਿੱਛੇ ਅੱਗੇ ਡਾਰਕ,
ਲਾਈਟ ਫਿਰ ਡਾਰਕ, ਮਤਲਬ ਇਹ ਆਪਾਂ ਸਾਰਾ ਕਰ ਲਈਦਾ, ਇਹ ਸਾਰਾ ਹੋ ਜਾਏਗਾ ਇੱਥੇ। ਇਹਦੇ 'ਚ ਕੋਈ ਰੂਲ ਰਾਲ ਦਾ ਵੀ ਚੱਕਰ ਪੈਂਦਾ ਕਿ ਆਰਸੀ ਤੇ ਚੜਿਆ ਨਹੀਂ ਚੜਿਆ? ਹਾਂ ਇਹ ਚੜਵਾਉਣਾ ਪੈਂਦਾ ਹੈ, ਜਿਹੜੇ ਉਹੀ ਗੱਲ ਕਿ ਜਿਹੜੀ ਤੁਹਾਨੂੰ ਲੈ ਕੇ ਆਉਣਾ ਪੈਣਾ। ਬਾਕੀ ਜੇ ਕੋਈ ਕਿਸੇ ਨੇ ਬਾਈਕ ਵਗੈਰਾ ਕਰਾਣਾ ਉਹ 'ਚ ਇੰਨਾ ਰੌਲਾ ਨਹੀਂ ਹੁੰਦਾ। ਬਾਕੀ ਜੇ ਗੱਲ ਕੀਤੀ ਜਾਵੇ ਤੁਸੀਂ ਦੇਖ ਸਕਦੇ ਹੋ ਬਲੱਡ ਰੈੱਡ ਆ, ਅੱਛਾ ਇਹ ਵੀ ਆਪਣੇ ਇਹ ਪ੍ਰੋਪਰ, ਹਾਂਜੀ ਇਹਦੀ ਸ਼ਾਈਨ 'ਚ ਤੁਸੀਂ ਫਰਕ ਦੇਖ ਸਕਦੇ ਹੋ। ਰੈੱਡ ਮੈਟੈਲਿਕ ਆ ਗਿਆ ਜੀ। ਅੱਛਾ ਇਹ ਵੀ ਫਰਕ ਹੈ। ਹਾਂਜੀ ਹੁਣ ਅੱਜ ਕੱਲ ਕੈਲੀਬਰ ਹੋ ਰਹੇ ਆ ਜਿਹੜੇ ਗੱਡੀਆਂ ਦੇ ਅਲੋਏ ਜਿਹੜੇ ਅੱਜ ਕੱਲ ਵੀ ਇਹ ਬਹੁਤ ਟ੍ਰੈਂਡ 'ਚ ਹੈ। ਇਹ ਇੰਨੀ ਸ਼ਾਈਨ ਇੰਨੀ ਐਕੂਰੇਸੀ 2K ਪੇਂਟ 'ਚ ਹੀ ਆਉਂਦੀ ਆ। ਠੀਕ ਹੈ, ਇਹ ਆਪਾਂ ਜ਼ਿਆਦਾ ਫਿਰ ਆਪਾਂ ਅੱਜ ਕੱਲ ਜਿਹੜਾ ਵੈਸੇ ਇੱਕ ਗੱਲ ਇਹ ਵੀ ਦੱਸਿਓ ਇੱਥੇ ਵੀ ਜਿਹੜਾ ਬੈਸਟ ਪੇਂਟ ਹੈ ਉਹ ਕਿਹੜਾ ਵਾ, ਕਿਹੜੀ ਕੰਪਨੀ ਦਾ ਵੈਸੇ ਅੱਜ ਕੱਲ ਬੈਸਟ ਹੈ? ਦੇਖੋ 2K ਫਸਟ ਕੁਆਲਿਟੀ ਜਿਹੜੀ ਮਰਜ਼ੀ ਚੱਲ ਜਾਓ, ਭਾਵੇਂ ਕ੍ਰੋਮੈਕਸ ਆ, PPG ਆ, ਕੰਪਨੀਆਂ ਬਹੁਤ ਆ ਚੁੱਕੀਆਂ ਨੇ। ਠੀਕ ਹੈ, ਆਪਾਂ ਨਹੀਂ ਕਹਦੇ ਫਸਟ ਕੁਆਲਿਟੀ ਜਿਹੜਾ ਹੈ ਨਾ ਉਹਨਾਂ ਨੇ ਇੱਕ ਆਪਣਾ ਸਟੈਂਡਰਡ ਮੇਨਟੇਨ ਕੀਤਾ ਹੋਇਆ 10 ਸਾਲ ਦੀ ਲਾਈਫ ਦਾ। ਠੀਕ ਹੈ, ਫਸਟ ਕੁਆਲਿਟੀ ਸਭ ਮੈਂ ਕਹਿੰਦਾ ਗਰਾਊਂਡ ਤੋਂ ਲੈ ਕੇ ਉੱਪਰ ਪੇਂਟ ਸਾਰਾ ਫਸਟ ਦਾ ਲੱਗਾ ਹੋਵੇ ਨਾ, ਕੰਪਨੀ ਭਾਵੇਂ ਜਿਹੜੀ ਮਰਜ਼ੀ ਹੋਵੇ ਸਭ ਬੈਸਟ ਹੈ। ਬਸ ਕਸਟਮਰ ਨੂੰ ਆਪਾਂ ਕਹੀਦਾ ਕਿ ਜੇ ਤੁਸੀਂ ਸੈਕੰਡ ਕੁਆਲਿਟੀ 'ਚ ਵੀ ਜਾਣਾ ਨਾ, ਜੇ ਤੁਸੀਂ ਆਪ ਸਾਡੇ ਤੋਂ ਪੇਂਟ ਪਰਚੇਸ ਕਰਕੇ ਜਾ ਰਹੇ ਹੋ ਤੇ ਗਰਾਊਂਡ ਤੋਂ ਲੈ ਕੇ ਉੱਪਰਲੇ ਲੈਵਲ ਤੱਕ ਤੁਸੀਂ ਸੈਕੰਡ ਕੁਆਲਿਟੀ ਦਾ ਹੀ ਰੱਖੋ ਤਾਂ ਕਿ ਤੁਹਾਡੀ ਗੱਡੀ ਦੀ 3-4 ਸਾਲ ਦੀ ਲਾਈਫ ਮਿਲ ਸਕੇ। ਠੀਕ ਹੈ, ਇਹ 'ਚ ਬਾਈ ਮੈਟ ਵਗੈਰਾ ਵੀ ਫਿਰ ਆਪਣੇ ਕੋ ਆਉਂਦੇ ਆ? ਹਾਂ ਜਦੋਂ ਮੈਟ ਦੀ ਭਾਜੀ ਆ ਦੇਖ ਸਕਦੇ ਕਿ ਇੱਕ ਥੋੜੀ ਜਿਹੀ ਮੈਟ ਬਲੈਕ ਆਪਾਂ ਤਿਆਰ ਕਰਕੇ ਰੱਖਿਆ ਹੋਇਆ। ਮੈਟ ਵਿੱਚ ਜੇ ਇਹ ਸਾਰੇ ਸ਼ੇਡ ਤੁਸੀਂ ਮੈਟ 'ਚ ਵੀ ਕਰਨੇ ਉਹ ਵੀ ਹੋ ਜਾਏਗਾ, ਕਿਉਂਕਿ ਮੈਟ ਕਲੀਅਰ ਵੱਜ ਜਾਂਦਾ ਤਾਂ ਸਾਰਾ ਹੀ ਹੋ ਜਾਂਦਾ। ਮਤਲਬ ਤੁਸੀਂ ਦੇਖ ਸਕਦੇ ਕਿ ਹੁਣ ਜਦੋਂ ਕਿ ਆ ਵੀ ਨਵਾਂ ਆਪਾਂ ਸ਼ੇਡ ਕੱਢਿਆ ਆ। ਠੀਕ ਹੈ, ਇਹ ਲਾਈਟ ਪਰਪਲਿਸ਼ ਹੋ ਗਿਆ ਗ੍ਰੀਨ ਦੇ ਵਿੱਚ। ਇਹ ਜਦੋਂ ਵਿੱਲੀ ਬੁੱਲੀ ਕਿਸੇ ਨੇ ਕਰਾਉਣੀ ਹੈ ਉਹਦੇ ਵਾਸਤੇ ਬੜਾ ਵਧੀਆ ਹੈ। ਸੋ ਹੁਣ ਅੱਜ ਕੱਲ ਵਿੱਲੀ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਆਪਾਂ 2-3 ਤਿਆਰ ਕਰਵਾਈਆਂ ਸੀਗੀਆਂ। ਕ੍ਰਿਸਟਾ ਦਾ ਜਿਹੜਾ ਸਿਲਵਰ ਆਂਦਾ ਆ, ਠੀਕ ਹੈ, ਉਹ ਬਹੁਤ ਸੋਹਣੀ ਲੱਗੀ ਸੀਗੀ ਚੀਜ਼। ਮਤਲਬ ਤੇ ਨਵੀਂ ਜਦੋਂ ਆਪਾਂ ਕੋਈ ਨਾ ਕੋਈ ਚੀਜ਼ ਲੈ ਕੇ ਆਉਂਦੇ ਆ ਤੇ ਟ੍ਰੈਂਡਿੰਗ ਦੇ ਵਿੱਚ ਆ ਜਾਂਦਾ, ਮਤਲਬ ਕਹਿੰਦਾ ਮਤਲਬ ਕਿ ਆਪਾਂ ਨੂੰ ਇਨੋਵੇਸ਼ਨ ਨਾਲ ਚੱਲਣਾ ਚਾਹੀਦਾ। ਇਹ ਤਾਂ ਆਪਾਂ ਤਿਆਰ ਕੀਤੇ ਕਿ ਜੋ ਕਿਸੇ ਨੇ ਕਰਾਉਣਾ ਕੰਮ ਕਰਾ ਸਕਦਾ। ਠੀਕ ਹੈ, ਬਾਕੀ ਬਾਈ ਇੱਥੇ ਬਾਈ ਨੇ PPF ਦੇ ਵੀ ਸੈਂਪਲ ਲਾ ਕੇ ਰੱਖਿਆ, ਤੁਹਾਨੂੰ ਇਹ ਵੀ ਬਾਈ ਦੱਸ ਦਿੰਦਾ ਹੁੰਦਾ ਫਰਕ ਕੀ ਹੈ। ਇਹ ਪ੍ਰੋਪਰ ਜਿਹੜੀ PPF ਵਗੈਰਾ ਹੋਈ ਹੈ ਸਾਰਾ ਕੁਝ ਤੁਹਾਨੂੰ ਇੱਥੇ ਬਾਈ ਨੂੰ ਵਿਜ਼ਿਟ ਕਰੋਗੇ ਸਾਰਾ ਕੁਝ ਪਤਾ ਲੱਗ ਜਾਊ। ਬਾਕੀ ਕਾਲ ਤੇ ਵੀ ਗੱਲ ਕਰ ਸਕਦੇ ਹੋ। ਰਾਜ ਬਾਈ ਹੋਰ ਕੋਈ ਚੀਜ਼ ਕਹਿਣੀ ਚਾਹੁੰਦੇ? ਪਰ ਇੱਕ ਗੱਲ ਮੇਰਾ ਇੱਥੇ ਕੁਐਸਚਨ ਵੈਸੇ ਬਣਦਾ ਵਾ ਕਿ ਜੇ ਕੋਈ ਵਿਊਅਰਸ ਕੋਲੇ ਜ਼ਿਆਦਾ ਪੈਸੇ ਨਹੀਂ ਹੈਗੇ ਤੇ ਉਹ ਘੱਟ ਪ੍ਰਾਈਸ 'ਚ ਕਿੰਨੇ ਕੁ 'ਚ ਗੱਡੀ ਪੇਂਟ ਕਰਵਾ ਸਕਦਾ? ਐਗਜ਼ਾਮਪਲ ਲੈ ਲਈਏ ਇਨੋਵਾ ਹੀ। ਇਨੋਵਾ ਦੀ ਗੱਲ ਕੀਤੀ ਜਾਵੇ, ਜੇ ਆਪਾਂ ਸੈਕੰਡ ਕੁਆਲਿਟੀ ਪੇਂਟ 'ਚ ਜਾਣਾ ਨਾ ਜੀ ਤੇ ਘੱਟੋ ਘੱਟ ਸੈਕੰਡ ਦੇ ਵਿੱਚੋਂ 55,000 ਬਾਰ ਲੱਗ ਜਾਂਦਾ। ਠੀਕ ਹੈ, ਉਹਦੇ 'ਚ ਆ ਹੋ ਜਾਂਦਾ ਕਿ ਕਸਟਮਰ ਕਰਾਉਣਾ ਚਾਹੁੰਦਾ, ਅਸੀਂ ਇੰਨਾ ਕਰ ਸਕਦੇ ਹਾਂ ਕਿ ਸਾਡੇ ਤੋਂ ਮਟੀਰੀਅਲ ਪਰਚੇਸ ਕਰ ਲੇ, ਅਸੀਂ ਮਾਰਕੀਟ 'ਚ ਉਹਨਾਂ ਨੂੰ ਲੇਬਰ ਕਰਵਾ ਦਈਦਾ। ਠੀਕ ਹੈ, ਮਤਲਬ ਸਾਡੇ ਕੋਲ ਬਹੁਤ ਟਾਈ ਅਪ ਹੈਗੇ ਵਰਕਸ਼ਾਪ ਨਾਲ, ਪੇਂਟ ਕੰਮ ਹੀ ਪੇਂਟ ਦਾ। ਤਾਂ ਉਹ ਫਿਰ ਕੀ ਹੁੰਦਾ ਕਿ ਉਹਨਾਂ ਨੂੰ ਲਮਸਮ ਜੀ ਲੇਬਰ ਕਰਵਾ ਦਈਦੀ 10-15,000 ਦੀ, ਪੇਂਟ ਮਟੀਰੀਅਲ ਸਾਰਾ ਆਪਾਂ ਪ੍ਰੋਵਾਈਡ ਕਰਵਾ ਦਈਦਾ। ਤੇ ਮਿਨੀਮਮ ਟੂ ਮਿਨੀਮਮ ਦੀ ਗੱਲ ਕਰੀ ਜਾਵੇ ਨਾ 50 ਤੇ ਮੈਕਸਿਮਮ 55 ਹੋ ਜਾਂਦਾ। ਇਸ ਕਰਕੇ ਕੰਮ ਇਹ ਨਹੀਂ ਵੀ ਬਾਈ ਲੱਖਾਂ 'ਚ ਹੀ ਹੁੰਦਾ, ਜਦੋਂ ਤੁਸੀਂ ਡਰ ਨਾ ਜਾਓ ਵੀ ਬਾਈ ਇੰਨੇ ਪੈਸੇ ਲੱਗ ਗਏ ਨੋਵਾ ਦੇ ਪੇਂਟ ਦੇ, ਹਨਾ। ਇਸ ਕਰਕੇ ਉਹ ਟੈਨਸ਼ਨ ਨਹੀਂ ਹੈਗੀ, ਘੱਟ 'ਚ ਵੀ ਸਰ ਜਾਂਦਾ। ਡਿਪੈਂਡ ਕਰਦਾ ਤੁਹਾਡੀ ਤੁਸੀਂ ਕਿੰਨਾ ਕੁ ਬਜਟ ਹੈ, ਕਿਉਂਕਿ ਬਾਈ ਕੋਲੇ ਹਰੇਕ ਕੁਆਲਿਟੀ ਦਾ ਤੇ ਹਰੇਕ ਟਾਈਪ ਦਾ ਪੇਂਟ ਅਵੇਲੇਬਲ ਹੈ। ਕਈ ਵਾਰੀ ਕੋਈ ਘੱਟ ਪ੍ਰਾਈਸ ਵਾਲੇ ਵੀ ਹੁੰਦੇ ਆ, ਹਨਾ, ਤੇ ਉਹ ਵੀ ਹੋ ਜਾਂਦੇ। ਪਰ ਇਹ ਕੀ ਇਹ ਸੁਜੈਸਟ ਨਹੀਂ ਕਰਦੇ ਕਿਉਂਕਿ ਉਹਦੇ ਨਾਲ ਨਾਮ ਵੀ ਖਰਾਬ ਹੁੰਦਾ, ਕੱਲ ਨੂੰ ਥੋੜਾ ਚਿਰ ਚੱਲਦਾ ਜਾਂ ਇਦਾਂ ਦਾ ਸਿਸਟਮ ਹੋ ਜਾਂਦਾ, ਆਫ ਹੋਣਾ ਸ਼ੁਰੂ ਹੋ ਜਾਂਦਾ। ਬਾਕੀ ਗੱਲ ਦੇਖੋ ਆਏ ਜੇ ਗੱਡੀ ਤੁਹਾਡੀ ਸਾਫ਼ ਹੈ ਫਿਰ ਪੈਸੇ ਘੱਟ ਲੱਗਦੇ। ਹੁਣ ਜਿੱਦਾਂ ਇਨੋਵਾ ਸਾਡੇ ਕੋਲ ਬਿਲਕੁਲ ਹੀ ਕੰਡੀਸ਼ਨ ਖਰਾਬ ਚਾਹੀ ਸੀ, ਉਹ 'ਚ ਪੈਸੇ ਆਬਵੀਅਸਲੀ ਜ਼ਿਆਦਾ ਲੱਗਦੇ। ਹਾਂ, ਸਾਰਾ ਕੁਝ ਕਰਨਾ ਪੈਂਦਾ। ਇਸ ਕਰਕੇ ਕੁਝ ਹੋਰ ਵੀਵਰਸ ਨੂੰ ਕਹਿਣਾ ਚਾਹੁੰਦੇ ਹੋ? ਬਸ ਵੀਵਰਸ ਨੂੰ ਮੈਂ ਕਹਿਣਾ ਚਾਹੁੰਦਾ ਤੁਹਾਡਾ ਬਹੁਤ ਪਿਆਰ ਮਿਲਦਾ ਪਿਆ ਆ। ਬਸ ਆਪਣਾ ਇਹ ਕਿ ਸਾਡਾ ਵਰਕਿੰਗ ਆਵਰਸ ਜਿਹੜੇ ਹੈਗੇ ਆ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਹੁੰਦੇ ਆ। ਸੰਡੇ ਅਸੀਂ ਕਲੋਜ਼ਡ ਹੁੰਦੇ ਆ। ਤੇ ਆਪਣਾ ਜਿਹੜਾ ਹੈਗਾ GS ਸੰਧੂ ਬਰੋਸ ਪੇਂਟਸ ਨੀਅਰ ਬੱਸ ਸਟੈਂਡ ਜਲੰਧਰ ਹੈ। ਉਹਦਾ ਸਾਡੇ ਹੋਰ ਵੀ ਆਊਟਲੈਟ ਹੈ, ਪਰ ਸਿਰਫ ਜਲੰਧਰ ਦੇ ਬੱਸ ਸਟੈਂਡ ਵਾਲੇ ਆਊਟਲੈਟ 'ਚ ਗੱਡੀਆਂ ਦਾ ਕੰਮ ਹੁੰਦਾ ਹੈ। ਜਿਹੜੇ ਭਰਾ ਵਗੈਰੇ ਫੋਨ ਨਹੀਂ ਕਰਦੇ, ਸਰਚ ਕਰਕੇ ਆਉਂਦੇ, ਇਸ ਕਰਕੇ ਉਹਨਾਂ ਲਈ ਦੱਸ ਰਹੇ ਹਾਂ ਤੁਸੀਂ ਇੱਥੇ ਆ ਸਕਦੇ ਹੋ। ਬਾਕੀ ਚੱਲਦੇ ਹੋਏ ਨੰਬਰ ਤੇ ਕਾਲ ਜ਼ਰੂਰ ਕਰ ਲਿਓ, ਬਾਈ ਲੋਕੇਸ਼ਨ ਵੀ ਭੇਜ ਦਿੰਦਾ ਹੁੰਦਾ ਤੇ ਤੁਹਾਨੂੰ ਪਤਾ ਲੱਗ ਜੂ। ਇੰਸਟਾ ਤੇ ਅਵੇਲੇਬਲ ਆ ਬਾਈ ਹੁਣੀ, ਉੱਥੇ ਤੁਸੀਂ ਨਵੇਂ ਅਪਡੇਟਸ ਵੀ ਬਾਈ ਹੁਣੀ ਪਾਉਂਦੇ ਰਹਿੰਦੇ, ਤੁਸੀਂ ਉੱਥੇ ਵੀ ਜਾ ਸਕਦੇ ਹੋ। ਤੇ ਉਮੀਦ ਹੈ ਕਿ ਅਸੀਂ ਆਲ ਓਵਰ ਸਾਰਾ ਕੁਝ ਫਿਰ ਦੁਬਾਰਾ ਕਵਰ ਕਰਤਾ, ਕਿਉਂਕਿ ਮੇਜਰ ਕਵਰ ਕਰਨ ਦਾ ਮਕਸਦ ਸੀ ਅੱਜ ਜਿਹੜੀ ਕਿ ਇਹਨਾਂ ਨੇ ਫੋਰਚੂਨਰ ਕਨਵਰਟ ਕੀਤੀ। ਗੱਡੀਆਂ ਤੇ ਬਹੁਤ ਕਰਦੇ ਨੇ, ਪਰ ਸਾਨੂੰ ਹੁੰਦਾ ਵੀ ਮਹੀਨੇ ਦਾ ਇੱਕ ਅਪਡੇਟ ਦੇ ਦੇਣਾ ਚਾਹੀਦਾ। ਬਾਕੀ ਇਹ ਬਾਈ ਇੰਸਟਾਗ੍ਰਾਮ ਤੇ ਆਪਣੇ ਅਪਲੋਡ ਕਰਦੇ ਰਹਿੰਦੇ ਨੇ, ਉੱਥੇ ਤੁਸੀਂ ਕੰਟੀਨਿਊਸਲੀ ਫੋਲੋ ਕਰ ਲਿਓ, ਮੈਸੇਜ ਵੀ ਕਰ ਸਕਦੇ ਹੋ। ਤੇ ਠੀਕ ਹੈ ਬਾਈ, ਡਨ ਕਰ ਦਈਏ। ਤੇ ਇਸ ਕਰਕੇ ਬਾਈ ਅੱਜ ਦਾ ਵਲੌਗ ਇੰਨਾ ਹੀ ਸੀਗਾ ਤੇ ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤੇ ਬਾਈ ਨੂੰ ਕਾਲ ਦੂਰ ਕਰ ਲਿਓ ਤੇ ਪ੍ਰੋਪਰ ਬਾਈ ਕੋ ਕੰਮ ਵੀ ਲੈ ਲਿਓ। ਤੇ ਤੁਸੀਂ ਚੈਨਲ ਵੀ ਫੋਲੋ ਕਰ ਸਕਦੇ ਹੋ, ਤੇ ਮੈਨੂੰ ਵੀ ਇੰਸਟਾਗ੍ਰਾਮ ਸਨੈਪਚੈਟ ਤੇ ਫੋਲੋ ਕਰ ਸਕਦੇ ਹੋ, @ਕਰਨ ਦੇ ਨਾਮ ਦੇ ਉੱਤੇ। ਮਿਲਦੇ ਹਾਂ ਹੋਰ ਇਦਾਂ ਦੇ ਵਲੌਗ ਲੈ ਕੇ। ਬਾਏ।